ਤਾਰਾ ਮਾਰ ਰਿਹਾ ਗੁਰਮੁਖ ਪਿਆਰ ਜਿਹੜਾ ਗੁਰਦੁਆਰੇ ਵਾਹਿਗੁਰੂ ਕਰਨ ਵਾਲਾ ਉਹ ਸੁਣੀ ਤੇ ਡੰਗ ਰਿਹਾ ਮੈਂ ਬੇਨਤੀ ਕਰਾਂ ਜਿਹੜਾ ਇੱਕ ਬਾਹਰ ਡੰਗਰ ਚਾਰਨ ਵਾਲਾ ਬੰਦਾ ਹੈ ਉਹ ਕਹਿ ਰਿਹਾ ਇਹ ਕੰਮ ਕਦੋਂ ਕਰ ਰਹੇ ਸਾਡੇ ਜੀਵਨ ਵਿੱਚ ਚੇਂਜ ਨਹੀਂ ਆਈ ਗੁਰਮੁਖੋਂ ਬਾਣੀ ਤਾਂ ਅਸੀਂ ਬਹੁਤ ਪੜ੍ਹਦੇ ਹਾਂ ਤਾਂ ਹੀ ਕਹਿੰਦੇ ਆ ਉਹ ਕਾਲੀ ਇੱਕ ਨਾ ਗੁਰਾਂ ਦੀ ਮੰਨੇ ਤੇ ਉੱਤੋਂ ਮੱਥੇ साल बाद आए हैं मैं कहना की पता कोई होर उठ के आ जाए कोई दस भी दिन वास्ते साल बाद साडा भी साडे नगर तो भी सरपंच साहब उन्हां दे भैण जी आए है निके दे मम्मी जी क्योंकि संगत प्यार वाली गुरमुख प्यार है अज साडे नगर भी प्रोग्राम है मालक की निगाह बनी रवे नहीं तो मंगदिया नूं भीख भी नहीं मिलती कहते दिल्ली नूं जाओ लोग फुटपाथां ते बैठे तुसीं ते घरां च बैठे हो ਸਾਡੇ ਮਗਰ ਟਲ ਖੜਕਾਇਆ ਜਾਂਦਾ ਜਿਵੇਂ ਪਸ਼ੂਆਂ ਦੇ ਟਲ ਬੰਨਿਆ ਜਾਂਦਾ ਪਸ਼ੂਆਂ ਤੋਂ ਵੀ ਮਾੜੇ ਹਾਲਾਤ ਸੀ ਸਾਡੇ ਮੈਂ ਬੇਨਤੀ ਕਰਾਂ ਅੱਜ ਸਤਿਗੁਰ ਨੇ ਸਮਾਂ ਦਿੱਤਾ ਕੇਵਲ 3 ਦਿਨ ਨਹੀਂ ਉਹਨੂੰ ਨੱਕ ਰਗੜ ਕੇ 365 ਦਿਨ ਵੀ ਉਹਦਾ ਧੰਨਵਾਦ ਕਰੀ ਜਾਈਏ ਨਾ ਤਾਂ ਵੀ ਥੋੜ੍ਹਾ ਮੈਂ ਬੇਨਤੀ ਕਰਾਂ 365 ਦਿਨ ਵੀ 3 ਦਿਨ ਦੀ ਗੱਲ ਨਹੀਂ ਮੈਂ ਬੇਨਤੀ ਕਰਦਾ ਉਹਦਾ ਦਿਨ ਹੀ ਨਹੀਂ ਦੇ ਸਕਦੇ ਮੈਂ ਬੇਨਤੀ ਕਰਾਂ ਸੀ ਜੋ ਸਾਨੂੰ ਅਧਿਕਾਰ ਲੈ ਕੇ ਦਿੱਤੇ ਨਾਗਰ ਮਾਲ ਸਤਿਕਾਰ ਕਰ ਰਿਹਾ ਸੀ ਕਹਿਣ ਲੱਗਾ ਤੇਰੇ ਰਾਜ ਵਿੱਚ ਕੀ ਹੋ ਰਿਹਾ ਹੈ ਆ ਜਿਹਨਾਂ ਹਰਾਮ ਕੀਤਾ ਇਹ ਬੰਦੇ ਨੇ ਇਕੱਲੇ ਨੇ ਭਾਈ ਮੈਂ ਬੇਨਤੀ ਕਰਾਂ ਨਾਗਰ ਮਾਲ ਕਹਿੰਦਾ ਸੀ ਇੱਕ ਐਸੀ ਮੇਰੇ ਕੋਲ ਜੇਲ੍ਹ ਹੈ ਇਹ ਜੇਲ੍ਹ ਵਿੱਚ ਸੜ ਜਾਏਗਾ ਕਿਉਂਕਿ ਵੱਡੇ ਮੰਤਰੀ ਦਾ ਫਿਰ ਕਹਿਣਾ ਤੇ ਮਰਨਾ ਹੀ ਪੈਣਾ ਸੀ ਨਾ ਸਿਕੰਦਰ ਲੋਧੀ ਵਰਗੇ ਪਰ ਅੱਜ ਐਸੀ ਕਾਲ ਕੋਠੜੀ ਚ ਬੰਦ ਕਰਤਾ ਜਿਹਨੂੰ 7 ਜਿੰਦਰੇ ਲੱਗਦੇ ਹੈ ਨਾਗਰ ਮਲ ਕਹਿੰਦਾ ਐਸੀ ਕੋਠੜੀ 'ਚ ਸਿੱਟ ਦਿੱਤਾ ਉਹਨੂੰ ਸਿਕੰਦਰ ਲੋਧੀ ਨੂੰ ਕਹਿੰਦਾ ਬਾਦਸ਼ਾਹ ਜੀ ਮੈਂ ਐਸੀ ਮੁੜ ਹੁਣ ਨਿਕਲ ਨਹੀਂ ਸੜਦਾ ਉੱਥੇ ਗਲ ਸੜ ਜਾਏਗਾ ਉੱਥੇ ਮਰ ਜਾਏਗਾ ਭਾਈ ਜਦੋਂ ਇੰਨੇ ਵਚਨ ਕਰ ਰਹੇ ਤੇ ਮੇਰੇ ਸਤਿਗੁਰ ਸਾਹਮਣੇ ਖੜੇ ਹੈ ਕਹਿੰਦੇ ਜਿਹਨਾਂ ਨੂੰ ਕਾਲ ਕੋਠੜੀ 'ਚ ਬੰਦ ਕਰਕੇ ਆਇਆ ਤੇ ਸਾਹਮਣੇ ਖੜੇ ਹੈ ਨਾਗਰ ਮਲ ਕੀ ਤੂੰ ਰਲ ਗਿਆ ਨਾ ਦੇ ਨਾਲ ਕੀ ਤੈਨੂੰ ਵੱਡੀ ਦੇਤੀ ਇਹਨਾਂ ਨੇ ਮੈਨੂੰ ਕੁਝ ਕਹਿ ਰਿਹਾ ਤੇ ਕਰ ਕੁਝ ਰਹੇ ਹੈ ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ ਹੈ ਇਹ ਬੰਦਾ ਬਾਹਰ ਕਿਵੇਂ ਆ ਸਕਦਾ ਹੈ ਅਰਦਾਸ ਮਹਾਰਾਜ ਸਰੀਰ ਨਹੀਂ ਸੀ ਉਹ ਸ਼ਬਦ ਸੀ ਸਰੀਰ ਹੁੰਦਾ ਤੇ ਗੁਰਮੁਖ ਉੱਥੇ ਉਹਨਾਂ ਨੇ ਬੰਨ ਲੈਣਾ ਸੀ ਉਹ ਜੋਤ ਸੀ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਉਹ ਤੇ ਅਗੰਮੀ ਜੋਤ ਸੀ ਮੈਂ ਬੇਨਤੀ ਕਰਾਂ ਜੀ ਵਿੱਚ
मेरे सतगुरु नूं गुरमुखो आप ताले ला रहे हैं, एक लग गया, दो लग गए, तीन लग गए, चार लग गए, पांच लग गए, छे लग गए, सत लग गए। कहिंदे नागरमल हुण मैनूं आके दसे बार भाई। नागरमल कहण लगा सतगुरु दे तुहाडे पिछे खड़े, ओ तेरी महिमा नूं साध की महिमा वेद ना जाने, चेता सुनै पिता क्या में ओ तू जाने करतार तेरिया तू जाने करतार तेरिया
ਸੀ ਮਾਲਕ ਦੇ ਉਹ ਬੜੇ ਬੜੇ ਰਾਜੇ ਤੁਮ ਹੋ ਸਭ ਰਾਜਨ ਕੇ ਰਾਜਾ ਆਪੇ ਆਪ ਮੇਰੇ ਸਤਿਗੁਰ ਵਰਗਾ ਕੋਈ ਦੁਨੀਆਂ ਤੇ ਰਾਜਾ ਹੋ ਸਕਦਾ ਕੋਈ ਵੀ ਨਹੀਂ ਹੋ ਸਕਦਾ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਤਾਂ ਲੜ ਪੜ ਲਓ ਪੱਕਾ ਘੁੱਟ ਕੇ ਐ ਨਾ ਜਦੋਂ ਮਾਪੇ ਆਪਣੇ ਬੱਚੇ ਨੂੰ ਘੱਲਦੇ ਆ ਨਾ ਗੁਰਮੁਖ ਪੈਰੋਂ ਮਾਂ ਕਹਿੰਦੀ ਹੈ ਪੁੱਤ ਆਪਣੇ ਬਾਪੂ ਦੀ ਉਂਗਲੀ ਨਾ ਛੱਡੀ ਬਸ ਮੇਲੇ ਵਿੱਚ ਨਹੀਂ ਤੇ ਗੁਆ ਜਾਏਗਾ ਜਿਨ੍ਹਾਂ ਨੇ ਸਤਿਗੁਰ ਦੀ ਉਂਗਲੀ ਛੱਡ ਦਿੱਤੀ ਨਾ ਮੈਂ ਬੇਨਤੀ ਕਰਾਂ ਪਰਸੋ ਹੀਰਾ ਛਾੜ ਕੇ ਕਰੇ ਪਾਨ ਕੀ ਇਹ ਪੰਕਤੀ ਲੋਕ ਪੜ੍ਹਦੇ ਤੇ ਬਹੁਤ ਹੈ ਪਰ ਇਹਦੇ ਮਤਲਬ ਨੂੰ ਸਮਝਦੇ ਨਹੀਂ ਮੈਂ ਬੇਨਤੀ ਕਰਾਂ ਪਰਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ ਫਿਰ ਦੂਸਰੇ ਪਾਸੇ ਕਿਹੜੀ ਗੱਲੋਂ ਆਸ ਰੱਖ ਕੇ ਬੈਠਾ ਆਪਣੇ ਮਾਲਕ ਤੇ ਰੱਖ ਕਿ ਤੁਮ ਹੈ ਛਾੜ ਕੋਈ ਅਵਰ ਨਾ ਜੋ ਵਰ ਚਾਹੋ ਸੋ ਤੁਮ ਤੇ ਮੈਨੂੰ ਰੋਟੀ ਮਿਲੇ ਚਾਹੇ ਨਾ ਮਿਲੇ ਪਰ ਮੈਂ ਤੇਰਾ ਦਰ ਨਹੀਂ ਛੱਡਣਾ ਹੈ ਲੜ ਫੜਿਆ ਤੇਰਾ ਦਰ ਦਾ ਸਾਥੋਂ ਛੱਡਿਆ ਨਹੀਂ ਜਾਂਦਾ ਉਹ ਤੇਰੇ ਦਰ ਤੇ ਆ ਗਏ ਹਾਂ ਖਾਲੀ ਦਰੀਏ ਤੋਂ ਗੁਰਮੁਖ ਪੈਰੀ ਸੰਗਤ ਬੈਠੀ ਉੱਥੇ ਵੀ ਦੀਵਾਨ ਕੀਤਾ ਸੀ ਇੱਕ ਧਾਰਨਾ ਪੜ ਕੇ ਮੈਂ ਖਿਮਾ ਦਾ ਜਾਚ ਕੇ ਇੱਕ ਭੈਣ ਦੀ ਵੀ ਹੁਕਮ ਲਾ ਕੇ ਗਏ ਸੀ ਪਰ ਸਮਾਂ ਨਹੀਂ ਹੈ ਮਾਫੀ ਚਾਹੁੰਦਾ ਹਾਂ ਆ ਕਰਿਓ ਕਿਰਪਾ ਸਾਰੀ ਸੰਗਤ ਈ ਪੈਡ ਤੇ ਮੇਰੇ ਗੁਰਮੁਖ ਪਿਆਰੇ ਬੈਠੇ ਵੀਰ ਜੀ ਕਹਿੰਦੇ ਸੇਵਾ ਕਰਨੀ ਹੈ ਭਾਈ ਬਹੁਤ ਵਧੀਆ ਸੇਵਾ ਕੀਤੀ ਹੈ ਉਹਨਾਂ ਨੇ ਮਾਲਕ ਕਿਰਪਾ ਕਰੇ ਚੜ੍ਹਦੀ ਕਲਾ ਬਖਸ਼ਿਸ਼ ਕਰਨ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨ ਗੁਰਮੁਖ ਤੋਂ ਆ ਕਰਿਓ ਕਿਰਪਾ ਸਾਰੀ ਸੰਗਤ ਕਾਂਛੀ ਸ਼ਹਿਰ ਦੀਆਂ ਗਲੀਆਂ ਆਪਣੇ ਮਾਹੀ ਨੂੰ ਅੜੀਕ ਦੀਆਂ ਕਾਂਛੀ ਸ਼ਹਿਰ ਦੀਆਂ ਗਲੀਆਂ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ ਜਿਹੜੇ ਬਹੁਤ ਵੱਡੇ ਵਿਦਵਾਨ ਬਣਦੇ ਸੀ ਮੈਂ ਬੇਨਤੀ ਕਰਾਂ ਉਹ ਪਰਮਾਤਮਾ ਦੇ ਅੱਗੇ ਝੁੱਕ ਗਏ ਗੁਰਮੁਖ ਪਿਆਰੇ ਦੁਨੀਆਂ ਝੁੱਕ ਜਾਂਦੀ ਹੈ ਜਿਹਦੇ ਕੋਲ ਹਿਰਦੇ ਵਿੱਚ ਪਰਮਾਤਮਾ ਦਾ ਸਿਮਰਨ ਵੱਸਦਾ ਹੈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਪੰਕਤੀ ਪੜ੍ਹੀਏ ਤੇ ਫਿਰ ਉਹੀ ਧਾਰਨਾ ਫਿਰ ਮੈਂ ਸਮਾਪਤੀ ਕਰਾਂ ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ ਤੈਨੂੰ ਕਿਉਂ ਨਾ ਤਾਰੂ ਬੰਦਿਆ ਜਿਹੜਾ ਪਹਿਲਾਂ ਭੈਣਾ ਬੋਲੋ
ਬਣਾਏ ਕਿਸੇ ਆਪਣੇ ਦਰ ਘਰ ਦੇ ਮੰਗਤੇ ਬਣਾ ਸ਼ਹਿਰ ਕੋ